ਜ਼ਿਲ੍ਹਾ ਤਰਨ ਤਾਰਨ ਦੇ ਪਿੰਡ ਮਾੜੀ ਮੇਗਾ ਵਿਖੇ ਭਗਵਾਨ ਵਾਲਮੀਕ ਮੰਦਿਰ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਮਨਾਇਆ ਗਿਆ। ਇਸ ਮੌਕੇ ਟਰਾਲੀਆਂ ਟਰੈਕਟਰਾਂ ਆਦਿ 'ਤੇ ਸ਼ੋਭਾ ਯਾਤਰਾ ਵੀ ਸਜਾਈ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਸ਼੍ਰੀ ਰਾਮ, ਚੰਦਰ, ਲਵਕੁਸ਼ ਅਤੇ ਹੋਰ ਵੱਖ ਵੱਖ ਦੇਵੀ ਦੇਵਤਿਆਂ ਦੀਆਂ ਝਾਕੀਆਂ ਵੀ ਸਜਾਈਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਮੁੱਖ ਸੇਵਾਦਾਰ ਬਾਬਾ ਕਸ਼ਮੀਰ ਸਿੰਘ ਅਤੇ ਜਸਵਿੰਦਰ ਸਿੰਘ ਬਿੱਟੂ ਨੇ ਦੱਸਿਆ ਕਿ ਇਹ ਪ੍ਰਗਟ ਦਿਵਸ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਨੂੰ ਸਮਰਪਿਤ ਹੈ। ਹਰ ਸਾਲ ਬੜੀ ਭਾਵਨਾ ਦੇ ਨਾਲ ਸਮੂਹ ਸਾਧ ਸੰਗਤ ਅਤੇ ਇਲਾਕੇ ਦੀਆਂ ਸੰਗਤਾਂ ਦੇ ਨਾਲ ਜੋ ਵੀ ਅਸੀਂ ਮਤਲਬ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਕਰ ਰਹੇ ਹਾਂ। ਪਰਮਾਤਮਾ ਵਾਲਮੀਕ ਜੀ ਮਹਾਰਾਜ ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਪਿਆਰ ਅਤੇ ਆਪ ਦਾ ਜੋ ਲੇਪ ਕਰਿਆ ਸਾਡੇ ਸਿਰ ਅਤੇ ਜੋ ਸੰਗਤਾਂ ਨੂੰ ਇਹਦੋਂ ਵੀ ਉੱਪਰ ਦੇ ਬਲ 'ਤੇ ਸਾਬਤ ਕਰੇ ਇਸ ਮੌਕੇ ਚਾਹ ਪਕੌੜਿਆਂ ਅਤੇ ਵੱਖ ਵੱਖ ਪਕਵਾਨਾਂ ਦੇ ਲੰਗਰ ਵੀ ਲਗਾਏ ਗਏ। ਇਸ ਮੌਕੇ ਹੋਰਨਾਂ ਤੋਂ ਇਲਾਵਾ ਲਖਵੀਰ ਸਿੰਘ, ਲਾਲ ਸਿੰਘ, ਮਸੀਹ, ਗੁਰਚਰਨ ਸਿੰਘ, ਮਾਸਟਰ ਬਲਵਿੰਦਰ ਸਿੰਘ, ਕੁਲਵੰਤ ਸਿੰਘ, ਗੁਰਜੰਟ ਸਿੰਘ, ਗੁਰਸਾਹਿਬ ਸਿੰਘ, ਹਰਜਿੰਦਰ ਸਿੰਘ, ਲਖਵਿੰਦਰ ਸਿੰਘ, ਸੁਰਜੀਤ ਸਿੰਘ ਫੌਜੀ, ਜਗਦੀਪ ਸਿੰਘ, ਸੁਖਵੰਤ ਸਿੰਘ, ਹਰਪ੍ਰੀਤ ਸਿੰਘ ਆਦਿ ਸੇਵਾਦਾਰ ਅਤੇ ਪਿੰਡ ਵਾਸੀ ਹਾਜ਼ਰ ਸਨ। ਮੇਰਾ ਨਾਂ ਜੀ ਗੁਰਵਿੰਦਰ ਬਿੱਟੂ। ਅੱਛਾ ਜੀ, ਇਹ ਜਿਹੜਾ ਦਿਨ ਮਨਾ ਰਹੇ ਕਾਹਦੇ ਸੰਬੰਧ ਚ? ਇਹ ਵਾਲਮੀਕ ਭਗਵਾਨ ਦਾ ਪ੍ਰਗਟ ਦਿਵਸ ਮਨਾ ਰਹੇ ਹਾਂ ਜੀ, ਜਿਨ੍ਹਾਂ ਰਾਮ ਚੰਦਰ ਦੇ ਆਉਣ ਤੋਂ ਪਹਿਲਾਂ ਭੋਜ ਦੀਆਂ ਪੱਤਰਾਂ ਤੇ ਆਦਿ ਰਮਾਇਣ ਨੂੰ ਲਿਖ ਦਿੱਤਾ, ਇਹ ਉਹਨਾਂ ਦਾ ਪ੍ਰਗਟ ਦਿਵਸ ਮਨਾ ਰਹੇ ਹਾਂ। ਇਹ ਸੰਗਤ ਦੇ ਸੰਯੋਗ ਦੇ ਨਾਲ ਤੇ ਸੰਤ ਬਾਬਾ ਕਸ਼ਮੀਰ ਦਾਸ ਦੀ ਸਰਪ੍ਰਸਤੀ ਹੇਠ ਮਨਾ ਰਹੇ ਹਾਂ ਜੀ, ਇਲਾਕੇ ਦੀਆਂ ਸੰਯੋਗ ਦੇ ਨਾਲ।
ਖਾਣ ਦੀ ਕਾਰਵਾਈ ਤੇ ਸ਼ੁਰੂ ਕਰਨਾ ਉਹਦੀ ਬਾਕੀ ਤਾਂ ਉਹਦੀ ਕਾਰਵਾਈ ਬਾਅਦ ਪੈਂਦੀ ਰਹਿਣੀ ਮਿੱਟੂ ਬੱਸਾਂ ਨਾਲ ਸੀ ਜਾਂਦਾ ਬਹਿ ਅਖਬਾਰ ਚ ਫੋਟੋ ਆਉਗੀ।